वेलकम टू दिस एपीसोड ऑफ द हरप्रीत सिंह शो। अज के सैगमेंट अस तुहानू तकरीबन 70 साल पहला लैके जा रहे हैं, जिस विच कि एक ऐसा हादसा वापरिया जिसने कि खास तौर उत्ते पंजाबियों नू हिला दिता। हिंदुस्तान पाकिस्तान का जो वंड हुई तो उस तो बाद बहुत सारे लोग जोड़े ने पाकिस्तान पंजाब ते हुण इंडियन पंजाब जो है उत्थों एक दूसरे वाले पासे गए, तो जो कुछ होया सानू तो कहानियों चों ही पता लगता है। लेकिन इस उत्ते एक बहुत ही वधिया थीसिस लिखी गई है प्रभजोत परमार जी वालों, जोड़े कि एक रिसर्च स्कॉलर ने। इस संबंध में आओ उन्होंने को जानकारी लेने, इस थीसिस विच की कुछ उन्होंने पेश किया, तो खास तौर उत्ते इतिहासक पक्ष तो जो इमोशनल ट्रॉमा सी अते होर जो कुछ होया उस तो असी की कुछ सबक सीख सकते हैं। स्वागत करते हैं प्रभजोत परमार का, वेलकम टू द प्रोग्राम जी। थैंक यू हरप्रीत जी। थैंक यू। ये थीसिस जी तुसी लिखी जिसके आधार से तुहानू अपनी पी एच डी मिली हैगी, वट प्रॉम्प्टेड यू कि भाई तुसी इनू लैके एज अ सब्जेक्ट अपनी थीसिस करो? हरप्रीत जी, इनिशियली तो पार्टीशन मेरे आइडिया सिर्फ एक चैप्टर ही होना सी, क्योंकि मेरा फोकस प्रोग्रेसिव राइटर्स मूवमेंट वाल से गा। कुदरती आई वॉज एट अ कॉन्फ्रेंस, ते एक जिहड़े स्कॉलर सीगे वो रेलवेज ते पेपर दे रहे सीगे। अच्छा जी। ते वो रेलवेज दी गल कीती, ते मेरा अपना फिल्म च बहुत ज़्यादा इंटरेस्ट रहा है, ते ड्यूरिंग क्वेश्चन आंसर्स आई टॉक्ड अबाउट ट्रेन्स एंड सो ऑन एंड सो फोर्थ। He contacted me, he said ke Prabjot, why don't you contribute a chapter in my book on railways? So main socha ki kide te likha, manch bade ideas aa rahe si ke falan likh do, revolutionaries di ki contribution si, railways da ki role siga in the Bhagat Singh hona de naal, etc etc. O karde karde partition te aa gaye. Ode te jisle main kam shuru karna kita, ते मैं देखा पार्टीशन ते स्कॉलर्स ने लिखा है, लेकिन फिल्मों दे विच बहुत ही घट लिखा है। एक काफ़ी पुरानी गल है, कोई 14-15 साल पुरानी गल है जी। सो बस उदे हिसाब ना काम करदे करदे चैप्टर लिखा पार्टीशन इन बॉलीवुड सिनेमा एंड रेलवेज, उदो करदे करदे फिर मेरा बस वो थीसिस दा शेप हो गया। और जिद्दां मैं इहदे ते रिसर्च कीती, पहला पार्टीशन दे बारे ऑफकोर्स मैनू पता सीगा, राइट, लेकिन जिस तरह मैं रिसर्च शुरू की थी, ते मैनू मैं दे विच उन्नी डूंगी जांदी गई, बहुत गहराई ना जांदी गई। और हरप्रीत जी थोड़े नाल तो मैं पहला भी बहुत बारी गल कर चुकी हाँ, गलबात फर्स्ट वर्ल्ड वॉर के सिलसिले, right. जिहड़ा फर्स्ट वर्ल्ड वॉर दा, मैं जिसले पार्टीशन की गल करदी हाँ और फिर मैं फर्स्ट वर्ल्ड वॉर ते जांदी हाँ, मेरे लिए वो कनैक्शन बहुत इंपॉर्टेंट हैगा है, बिकॉज जिहड़ी उन्हां दी कल्चरल आइडेंटिटी सी लोकां दी, वो तो अपनी अपनी आइडेंटिफिकेशन तो उन्हां दी पिंडां दे नाल सी, वो चलो वक्री गल है, हुण मुल्क दो बन गए ने, हुण वो रियलिटी नहीं असीं बदलन कह रहे, ना मैं कह रही ना कोई होर कहिंदा है, हो सकदा है बिल्कुल, लेकिन वो जिहड़े कनैक्शन ने, क्योंकि तुसीं ह्यूमन लैवल की गल की है कि तो असीं की सीख सकते हैं, वो बहुत जरूरी हैगा कि साडे लई गलबात दे जरिए भी असीं कुछ काम कर सकते हैं। एब्सोल्युटली। थोड़ा जिहा इतिहासिक पक्ष नूं देखिए कि क्यों लोड पई इस पार्टीशन की, किहड़े वो सरकमस्टांसिस ने जिहदे कारण ये गलबात शुरू हुई, क्यों मुहम्मद अली जिन्ना नूं ये एक सैपरेट स्टेट की जी डिमांड है वो करनी पड़ी? बड़ा थोड़ा मैं छोटा स्निपेट दिनी हूँ, बिकॉज वी कैन टॉक अबाउट दिस एस्पेक्ट सबसीक्वेंटली इन अनदर एपीसोड। जी पैम्फलेट सी नाउ और नैवर टू जी के चौधरी रहमत अली ने लिखी सी, एंड दैन होल नोशन ऑफ क्रिएटिंग पाकिस्तान जिहड़ा पूरा वर्ड सीगा कि पंजाब अफगानी एंड कश्मीर सिंध बलोचिस्तान वाला एरिया, इतने जो मुसलमान रेंदे ने इन्हों लैके कट्ठा सी अपना नेशन स्टेट बनाइए, एंड दैट वॉज समवेयर इन द 30s एंड 1940 जिहड़ी लाहौर डेक्लेरेशन हुई सीगी, उहदे विच मुहम्मद अली जिन्ना जिन्हां जो कि पाकिस्तान दे फाउंडिंग फादर, जो उहदा महात्मा गांधी लई साडा हैगा ऐसा इंडिया च हैगा, उन्हां दा पाकिस्तान विच हैगा, ते उन्हां ने वो डेक्लेरेशन जारी कीती। बाकी जिहड़े सरकमस्टेंसिस ने वो तो काफ़ी पहला दे चले आ रहे सी, वी हैव टू गो टू हिस्ट्री एंड वी हैव टू बी अटेंटिव कि जिहड़ी ये हिस्ट्री है, एक तो पॉलिटिशियंस ने जिहड़ी कीता है और शहरां च है और जो पिंडां च और बाकी लोकां दे उत्ते होया, जरूरी नहीं कि दे वर ऑल टूगैदर इन दिस, राइट, बिकॉज पॉलिटिशियंस ने आपस डिसाइड करके, सो
I think it is Raghuvendra Singh, he had written in his book very beautifully that the political corridors, I'm doing sort of paraphrase of what he had written, that political corridors of Delhi were totally in disconnect with what was happening in rural areas. That's right. Yeah. So, oh, silsile jaisi dekhiye te 1857 jada uprising hui hai. Yeah, mutiny hui jada. Haan ji, jinnu mutiny kende asi apna azadi da pehla sangram mande hunu. ਉਹਦੇ ਵਿੱਚ ਹਿੰਦੂ ਔਰ ਮੁਸਲਮਾਨ ਇਕੱਠੇ ਲੜੇ ਨੇ, ਸਿੱਖ ਵੀ ਵਿੱਚ ਸੀ, ਕਈ ਸਿੱਖਾਂ ਨੇ ਤਾਂ ਅੰਗਰੇਜ਼ਾਂ ਦਾ ਵੀ ਸਾਥ ਦਿੱਤਾ ਸੀ, ਕਿਉਂਕਿ 1849 ਚ ਐਂਗਲੋ ਸਿੱਖ ਵਾਰ ਤੋਂ ਬਾਅਦ ਕਾਫੀ ਸਾਰੇ ਜਿਹੜੇ ਵੈਂਕੁਇਸ਼ ਜਿਹੜੇ ਹਾਰੇ ਹੋਏ ਸੀਗੇ ਉਹ ਕੰਪਨੀ ਸਰਕਾਰ ਦੇ ਵੱਲ ਚਲੇ ਗਏ, ਲੇਕਿਨ ਕਈ ਸਿੱਖਾਂ ਨੇ ਗਦਰ ਦੇ ਪੱਖ ਵਿੱਚ ਵੀ ਕੰਮ ਕੀਤਾ ਹੈਗਾ। ਉਸ ਤੋਂ ਬਾਅਦ ਜਿਹੜੀ ਅੰਗਰੇਜ਼ ਹਕੂਮਤ ਦੀ ਪੋਲਿਸੀ ਜਿਹੜੀ ਡਿਵਾਈਡ ਐਂਡ ਰੂਲ ਦੀ ਸੀ, ਉਹਨੇ ਇੱਕ ਹੋਰ ਹੀ ਸ਼ਕਲ ਇਖਤਿਆਰ ਕਰ ਲਈ ਕਿ ਇਸ ਤਰ੍ਹਾਂ ਦਾ ਮੁੜ ਕੇ ਰਿਵੋਲਟ ਨਾ ਹੋ ਪਾਏ। ਉਹਨਾਂ ਨੇ ਜਿਹੜੇ ਹਿੰਦੂ ਸੀਗੇ ਉਹਨਾਂ ਨੂੰ ਜ਼ਿਆਦਾ ਫੇਵਰ ਕਰਨਾ ਸ਼ੁਰੂ ਕਰਤਾ। ਸੋ ਜਿਹੜੀ ਸੋਸ਼ਲ ਜਿੱਦਾਂ ਹਿਸਟੋਰੀਅਨਸ ਲਿਖਦੇ ਨੇ, ਮੇਰੀ ਆਪਣੀ ਰਿਸਰਚ ਨਹੀਂ, ਹਿਸਟੋਰੀਅਨਸ ਨੇ ਕਿਹਾ ਹੋਇਆ ਐਂਡ ਦੈਟ ਇਜ਼ ਵੈਲ ਰਿਸਰਚਡ ਕਿ ਸਰਟਨ ਫੇਵਰਸ ਜਿਹੜੇ ਦੇਣੇ ਸੀਗੇ, ਸੋਸ਼ਲ ਅਵੇਅਰਨੈਸ, ਸੋਸ਼ਲ ਅਪਲਿਫਟਮੈਂਟ ਜਿਹੜੀ ਸੀਗੀ ਉਹ ਜ਼ਿਆਦਾ ਇੱਕ ਪਾਸੇ ਜ਼ਿਆਦਾ ਹੁੰਦੀ ਗਈ, ਦੂਜੇ ਪਾਸੇ ਉਹਨਾਂ ਨੇ ਘੱਟ ਤਵੱਜੋ ਦਿੱਤੀ। ਔਰ ਫਿਰ ਇੱਕ ਹੋਰ ਡਿਵੀਜ਼ਨਸ ਆ ਜਾਣੀਆਂ ਰਿਲੀਜਨ ਦੇ ਬੇਸ 'ਤੇ, ਜਿੱਦਾਂ ਬੈਕ ਟੂ ਵੇਦਾਸ, ਸਵਾਮੀ ਦਯਾਨੰਦ ਦੀ ਕੌਲ ਸੀ ਬੈਕ ਟੂ ਵੇਦਾਸ ਨਾ, ਉਹ ਹੁਣ ਜਿਹੜੇ ਮੁਸਲਮਾਨ ਨੇ, ਹੁਣ ਯੂ ਕੈਨ ਇਮੈਜਿਨ ਜੇ ਹੁਣ ਸਾਨੂੰ ਕੋਈ ਕਹੇ ਬੈਕ ਟੂ ਵੇਦਾਸ, ਅਸੀਂ ਕੀ, ਸਾਡਾ ਕੀ ਰਿਸਪੋਂਸ ਹੋਏਗਾ? ਨੈਚੁਰਲੀ ਟੂ ਫੀਲ ਕਿ ਇਹ ਸ਼ੁੱਧੀ ਮੂਵਮੈਂਟ ਇਹ ਕਹਿ ਰਹੇ ਕਿ ਇਹਨਾਂ ਨੂੰ ਦੁਬਾਰਾ ਇਹਨਾਂ ਦਾ ਰਿਲੀਜਨ ਚੇਂਜ ਕਰਵਾ ਕੇ ਇਹਨਾਂ ਨੂੰ, ਠੀਕ ਹੈ ਉਹ ਜੇ ਔਰੰਗਜ਼ੇਬ ਨੇ ਚੇਂਜ ਕਰਾਇਆ ਸੀ ਜਾਂ ਕਿਸੇ ਹੋਰ ਨੇ ਉਸ ਤੋਂ ਪਹਿਲਾਂ, ਵਾਈ ਰਿਪੀਟ ਸੱਚ ਥਿੰਗਸ? ਐਨੀਵੇਜ਼, ਦੋਜ਼ ਕਾਇੰਡਸ ਆਫ ਮੈਟਰਸ ਰੀਅਲੀ ਕੰਟਰੀਬਿਊਟਿਡ ਐਂਡ ਆਲ ਸੋਰਟਸ ਆਫ ਨੋਸ਼ਨਸ ਫੈਸਟਡ ਐਂਡ ਇਨਸਿਕਿਉਰਿਟੀਜ਼ ਕ੍ਰੋਪਡ ਅਪ ਐਂਡ ਦੈਨ ਦੇ ਵਰ ਸਮ ਪੋਲੀਟੀਕਲ ਐਂਬੀਸ਼ਨਸ ਟੂ, ਸੋ ਨੈਵਰਦਲੈਸ ਇਟ ਲੈਡ ਟੂ ਸਰਟਨ ਮੂਵਮੈਂਟ। ਸੋ ਪਾਕਿਸਤਾਨ ਦੀ ਮੂਵਮੈਂਟ ਜਿਹੜੀ 1940 'ਚ ਸਟਾਰਟ ਹੋਈ ਸੀ, ਇਹ ਨਹੀਂ ਹੈਗਾ ਕਿ ਪਿੰਡਾਂ ਤੱਕ ਉਹ ਗੱਲ ਨਹੀਂ ਸੀ ਪਹੁੰਚੀ, ਲੇਕਿਨ ਪਿੰਡਾਂ 'ਚ ਜਿਹੜੇ ਲੋਕ ਸੀਗੇ ਔਰ ਸ਼ਹਿਰਾਂ ਜਾਂ ਕਸਬਿਆਂ 'ਚ ਵੀ ਕਾਫੀ ਸਾਰੇ ਸੀਗੇ ਜਿਹੜੇ ਕਿ ਇਸ ਤੋਂ ਉਹਨਾਂ ਦਾ ਕੋਈ ਸਰੋਕਾਰ ਨਹੀਂ ਸੀਗਾ। ਐਬਸੋਲੂਟਲੀ ਸਰੋਕਾਰ ਤਾਂ ਨਹੀਂ ਸੀ, ਪਰ ਕਿਵੇਂ ਇਹ ਤ੍ਰੇੜਾਂ ਵਧੀਆਂ ਹੋਈਆਂ, ਕਿਉਂਕਿ ਭਰਾ ਵਾਂਗੂ ਰਹਿੰਦੇ ਇਹ ਪਿੰਡ 'ਚ, ਭਾਵੇਂ ਮੁਸਲਮਾਨ ਸੀ ਜਾਂ ਸਿੱਖ ਸੀ ਜਾਂ ਹਿੰਦੂ ਸੀ, ਪਰ 1947 ਦੇ ਵਿੱਚ ਸਭ ਕੁਝ ਭੁੱਲ ਕੇ ਜੋ ਕਤਲੇਗਾਰਤ ਹੋਈ ਦੋਨੋਂ ਪਾਸੇ ਹੋਈ, ਹਾਂਜੀ, ਇਹ ਮੈਂਟੈਲਿਟੀ 'ਚ ਇੰਨਾ ਪੈਰਾਡਾਈਮ ਸ਼ਿਫਟ ਜੇ ਮੈਂ ਕਹਾਂ ਕਿਵੇਂ ਆ ਗਿਆ, ਲਾਈਕ ਕਿਹੜੀ ਕਿਹੜੀ ਉਹ ਚੀਜ਼ਾਂ ਸੀ ਜਿਹੜੀਆਂ ਇਨਫਲੂਐਂਸ ਕਰਦੀਆਂ ਰਹੀਆਂ ਨੂੰ, ਇਹਦੇ 'ਚ ਹੋਰ ਅੱਗ ਲਾਉਂਦੀ ਰਹੀਆਂ ਜਿਹਦੇ ਨਾਲ ਕਿ ਇਹ ਸਾਰਾ ਪ੍ਰੋਬਲਮ ਆਈ? ਇਹਦੇ ਬਾਰੇ ਤੁਹਾਡੀ ਜਾਣਕਾਰੀ ਲੈਣੀ ਇਸ ਥੋੜ੍ਹੀ ਜਿਹੀ ਬ੍ਰੇਕ ਤੋਂ ਬਾਅਦ। ਡਾਕਟਰ ਅਲੀ ਕਨਾਨੀ ਆਰਥੋਡੋਂਟਿਕਸ ਦੇ ਸਰਟੀਫਾਈਡ ਸਪੈਸ਼ਲਿਸਟ ਹਨ ਜੋ ਹਰ ਕਿਸਮ ਦੀਆਂ ਦੰਦਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਦੇ ਹਨ। ਆਰਥੋਕੈਡ IQ ਦੇ ਕੰਪਿਊਟਰ ਗਾਈਡਡ ਸਿਸਟਮ ਨਾਲ ਆਪਟੀਮਲ ਬ੍ਰੈਕਟ ਪਲੇਸਮੈਂਟ ਕਰਦੇ ਹਨ। ਮਿੰਨੀ ਸਟੇਨਲੈਸ ਸਟੀਲ ਬ੍ਰੇਸਿਸ, ਗੋਲਡ ਬ੍ਰੇਸਿਸ, ਕਲੀਅਰ ਬ੍ਰੇਸਿਸ ਤੇ ਇਨਵਿਸਲਾਈਨ ਸਿਸਟਮ ਵੀ ਉਪਲਬਧ ਹੈ। ਜੇਕਰ ਬੱਚਿਆਂ ਨੂੰ ਖਾਣਾ ਚਬਾਉਣ ਵਿੱਚ ਮੁਸ਼ਕਿਲ ਆਉਂਦੀ ਹੈ, ਸਪੀਚ ਪ੍ਰੋਬਲਮਸ ਜਾਂ ਐਬਨੋਰਮਲ ਬਾਈਟਸ ਹਨ, ਤਾਂ ਪਹੁੰਚੋ ਡਾਕਟਰ ਅਲੀ ਕਨਾਨੀ ਕੋਲ। ਕ੍ਰੀਏਟਿੰਗ ਬਿਊਟੀਫੁਲ ਸਮਾਈਲਸ, ਇਲਾਜ ਕਰਾਓ ਤੇ ਏਅਰ ਮਾਈਲਸ ਵੀ ਪਾਓ। ਵਾਂਸ ਅਗੇਨ ਵੈਲਕਮ ਬੈਕ ਟੂ ਦ ਪ੍ਰੋਗਰਾਮ। 1947 ਦੇ ਵਿੱਚ ਜੋ ਕਤਲੋਗਾਰਤ ਹੋਈ, ਉਸ ਪਿੱਛੇ ਕੀ ਰਾਜ ਸੀ, ਕੀ ਕਾਰਨ ਸਨ, ਕੀ ਹੋਇਆ ਕਿ ਭੈਣ ਭਰਾ ਇਕੱਠੇ ਰਹਿੰਦੇ ਹੋਏ ਜਿਹੜੇ ਇਹਨਾਂ ਨੇ ਇੱਕ ਦੂਸਰੇ ਨੂੰ ਆਪਣੇ ਪਰਿਵਾਰ ਦਾ ਸਦੱਸਿਆ ਸਮਝਦੇ ਸੀ, ਉਹ ਭਾਵੇਂ ਹਿੰਦੂ ਸੀ ਜਾਂ ਮੁਸਲਮਾਨ ਸੀ ਜਾਂ ਸਿੱਖ ਸਨ, ਲੇਕਿਨ ਇੰਨੀ ਜ਼ਿਆਦਾ ਮਨ ਵਿੱਚ ਨਫ਼ਰਤ ਹੋਈ ਕਿ ਦੋਨੋਂ ਪਾਸੇ ਲੱਖਾਂ ਹੀ ਲੋਕ ਜਿਹੜੇ ਨੇ ਮਾਰ ਦਿੱਤੇ ਗਏ। ਇਸਦਾ ਨੁਕਸਾਨ ਤਾਂ ਜੋ ਹੋਇਆ, ਪਰ ਇਸਦੇ ਨਾਲ ਨਾਲ ਕਿਹੜੀ ਉਹ ਤਾਕਤਾਂ ਸਨ ਜਿਹੜੀਆਂ ਕਿ ਸਭ ਕੁਝ ਕਰਵਾ ਰਹੀਆਂ ਸੀ ਅਤੇ ਲੋਕ ਉਸਨੂੰ ਸਮਝ ਨਹੀਂ ਸਕੇ? ਔਰ ਇਸ ਬਾਰੇ ਕੁਝ ਗੱਲਬਾਤ ਕਰਦੇ ਹਾਂ ਪ੍ਰਭਜੋਤ ਪਰਮਾਰ ਜੀ ਨਾਲ। ਜੀ ਪ੍ਰਭਜੋਤ ਜੀ, ਸੋ ਕੀ ਕਾਰਨ ਹੋਏ ਤੁਸੀਂ ਸਮਝਦੇ ਹੋ ਜਿਹਦੇ ਕਾਰਨ ਇਹ ਸਾਰੀ ਚੀਜ਼ ਵੱਧਦੀ ਗਈ ਜਿਹਦਾ ਕਿ ਫਲ ਇਹ ਹੋਇਆ ਕਿ ਪੀਸਫੁਲ ਨਹੀਂ ਇਹ ਪਾਰਟੀਸ਼ਨ ਹੋਈ ਬਟ ਕਤਲੋਗਾਰਤ ਹੋਈ? ਇੱਕ ਤਾਂ ਪਹਿਲਾ ਵੱਡਾ ਰੀਜ਼ਨ ਹੈ ਕਿ ਜਿਹੜਾ ਟਾਈਮ ਦਿੱਤਾ ਗਿਆ ਹੈ ਇਸ ਡਿਵੀਜ਼ਨ ਨੂੰ, ਜਿਹੜੀ ਪੋਲੀਟੀਕਲ ਡਿਵੀਜ਼ਨ ਹੋਈ ਹੈ, ਉਹ ਟਾਈਮ ਬਹੁਤ ਹੀ ਲਿਮਿਟਿਡ ਸੀਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਹਿਸਟੋਰੀਕਲ ਰੀਜ਼ਨਸ, ਆਲ ਸੋਰਟਸ ਆਫ ਰੀਜ਼ਨਸ ਸੱਚ ਐਜ਼ ਸ਼ੁੱਧੀ ਮੂਵਮੈਂਟ ਜਾਂ ਡਿਵਾਈਡ ਐਂਡ ਰੂਲ ਪੋਲਿਸੀਜ਼, ਇੱਦਾਂ ਦੇ ਕਾਫੀ ਸਾਰੇ ਨੈਰੇਟਿਵ ਸੀਗੇ ਦੈਟ ਵਰ ਮੇਕਿੰਗ ਇਨ ਰੋਡਸ, ਬਟ ਲਾਰਜਲੀ ਸਪੀਕਿੰਗ ਲੋਕਾਂ ਦੀ ਆਈਡੈਂਟੀ ਜਿਹੜੀ ਸੀ, ਆਈਡੈਂਟੀਫਿਕੇਸ਼ਨ, ਉਹ ਰਿਲੀਜਨ ਤੋਂ ਜ਼ਿਆਦਾ ਆਪਣੇ ਕਲਚਰ ਨਾਲ ਸੀਗੀ। ਉਹ ਲੋਕ ਇਹ ਨਹੀਂ ਸੀ ਕਹਿੰਦੇ ਕਿ ਮੈਂ ਸਿੱਖ ਹਾਂ ਮੈਂ ਮੁਸਲਮਾਨ, ਉਹਨਾਂ ਦੀ ਆਈਡੈਂਟੀਫਿਕੇਸ਼ਨ ਆਪਣੇ ਪਿੰਡ ਜਾਂ ਗਰੁੱਪ ਆਫ ਪਿੰਡਸ ਨਾਲ ਹੁੰਦੀ ਸੀਗੀ, ਭਾਵੇਂ ਤੁਸੀਂ UP 'ਚ ਲੈ ਲਓ ਜਾਂ ਪੰਜਾਬ ਵਿੱਚ ਲੈ ਲਓ।
ਮੈਂ ਇਸ ਲਈ ਕਹਿ ਰਹੀ ਹਾਂ ਕਿ ਜਿਹੜੇ ਲੋਕਾਂ ਨੇ ਸਾਰੇ ਆਪਣੇ ਐਕਸਪੀਰੀਅੰਸਿਸ ਹੰਡਾਏ ਹੈ, ਉਹਨਾਂ ਨਾਲ ਮੈਨੂੰ ਕਈਆਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਜਾਂ ਕਈਆਂ ਦੀ ਮੈਂ ਟੈਸਟੀਮਨੀਜ਼ ਕਿਤਾਬਾਂ 'ਚ ਪੜ੍ਹੀਆਂ ਨੇ ਜਾਂ ਉਹਨਾਂ ਦੀਆਂ ਡਾਕੂਮੈਂਟਰੀਜ਼ 'ਚ ਦੇਖੀਆਂ. ਸੋ ਔਨ ਬੇਸਿਸ ਆਫ ਦੈਟ ਆਈ ਐਮ ਮੇਕਿੰਗ ਦਿਸ ਕਲੇਮ ਔਰ ਰਾਦਰ ਸ਼ੇਅਰਿੰਗ ਦਿਸ ਕਲੇਮ. 47 'ਚ ਇਸ ਤਰ੍ਹਾਂ ਹੈਗਾ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਕਿਉਂ ਇਹ ਸਭ ਹੋ ਰਿਹਾ, ਜੇ ਇੱਕ ਜਗ੍ਹਾ ਵਾਇਲੈਂਸ ਹੋਏ, ਫੋਰ ਇੰਸਟੈਂਸ ਡਾਇਰੈਕਟ ਐਕਸ਼ਨ ਡੇ ਡਿਕਲੇਅਰ ਹੋਇਆ ਸੀਗਾ, ਡਿਕਲੇਅਰ ਕੀਤਾ ਸੀ ਮੁਸਲਿਮ ਲੀਗ ਨੇ, ਸੋ ਇਨ ਨਾਓਖਲੀ ਜੋ ਕਿ ਕਲਕੱਤੇ ਦੀ ਆਊਟਸਕਰਟਸ 'ਤੇ ਹੈਗਾ, ਸੋ ਉੱਥੇ ਸਭ ਤੋਂ ਪਹਿਲਾਂ ਵਾਇਲੈਂਸ ਹੋਇਆ 1946 'ਚ, ਪ੍ਰੋਪਰ ਵਾਇਲੈਂਸ ਹੋਇਆ. ਔਰ ਉੱਥੋਂ ਜਿਹੜਾ ਜਿਹਨੂੰ ਕਹਿ ਦਿੰਦੇ ਹੈ ਕਿ ਹਿੰਦੂ ਮੁਸਲਮਾਨ ਇੱਕ ਦੂਜੇ ਦਾ ਉਹਨਾਂ ਨੇ ਮੈਸੇਕਰ ਕੀਤਾ, ਉੱਥੋਂ ਹੌਲੀ ਹੌਲੀ ਜਿਹੜਾ ਸੀਗਾ ਵਾਇਲੈਂਸ ਵੈਸਟਵਰਡ ਜਾਂਦਾ ਗਿਆ. ਗਿਆਨ ਪਾਂਡੇ ਹੈਗੇ, ਉਹਨਾਂ ਨੇ ਇੱਕ ਬੜੇ ਅੱਛੇ ਸਕਾਲਰ ਹੈਗੇ ਨੇ, ਉਹਨਾਂ ਨੇ ਬੜੀ ਵਧੀਆ ਕਿਤਾਬ ਲਿਖੀ. ਬੜੇ ਸਕਾਲਰਸ ਨੇ, ਪ੍ਰੋਫੈਸਰ ਮਸ਼ੂਰੀਲ ਹਸਨ ਹੋ ਗਏ, ਮੈਂ ਇੰਡੀਆ ਦੀ ਸਾਈਡ ਤੋਂ ਗੱਲ ਕਰ ਰਹੀ ਹੈਗੀ ਹਾਂ, ਦੈਨ ਗਿਆਨ ਪਾਂਡੇ ਹੈਗੇ ਨੇ, ਦੈਨ ਫਰੋਮ ਵਿਮੈਨਸ ਪਰਸਪੈਕਟਿਵ ਜੋ ਕਿ ਇੱਕ ਬੜਾ ਇਗਨੋਰਡ ਪਰਸਪੈਕਟਿਵ ਰਿਹਾ ਹੈਗਾ, ਉਰਵਸ਼ੀ ਬਟਾਲੀਆ ਦੀ ਕਿਤਾਬ ਦ ਅਦਰ ਸਾਈਡ ਆਫ ਸਾਇਲੈਂਸ, ਕਮਲਾ ਭਸੀਨ, ਰਿਤੂ ਮੈਨਨ, ਬਾਰਡਰਸ ਐਂਡ ਬਾਉਂਡਰੀਜ਼, ਇਹ ਸਾਰੀਆਂ ਜਿਹੜੀਆਂ ਕਿਤਾਬਾਂ, ਇਹਨਾਂ 'ਚ ਇਹਨਾਂ ਨੇ ਬੜੀ ਤਫਸੀਲ ਨਾਲ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਵਾਇਲੈਂਸ ਵੱਧਦਾ ਗਿਆ ਜਾਂ ਔਰਤਾਂ 'ਤੇ ਕਿਸ ਤਰ੍ਹਾਂ ਤਸ਼ੱਦਦ ਹੋਈ, ਔਰ ਇਹਨਾਂ ਨੇ ਓਰਲ ਟੈਸਟੀਮਨੀਜ਼ ਵੀ ਯੂਜ਼ ਕੀਤੀਆਂ. ਸੋ ਗਿਆਨ ਪਾਂਡੇ ਦੀ ਕਿਤਾਬ 'ਚੋਂ ਉਹਨਾਂ ਨੇ ਇਸ ਤਰ੍ਹਾਂ ਅਟੈਂਸ਼ਨ ਡਰਾ ਕੀਤੀ ਹੈ ਸਾਡੀ ਕਿ ਕਲਕੱਤੇ ਤੋਂ ਕਿੱਦਾਂ ਵਾਇਲੈਂਸ ਗਿਆ ਰਸਤੇ, ਬਿਹਾਰ, ਯੂਪੀ ਔਰ ਗੜ੍ਹ ਮੁਕਤੇਸ਼ਵਰ ਵਰਗੇ ਏਰੀਆਜ਼ ਜਿੱਥੇ ਕਿ ਬੜੇ, ਉੱਥੇ ਵੀ ਬੜਾ ਵਾਇਲੈਂਸ ਹੋਇਆ. ਹੌਲੀ ਹੌਲੀ ਵਾਇਲੈਂਸ ਆਉਂਦਾ ਆਉਂਦਾ ਪੰਜਾਬ ਆ ਗਿਆ. ਰਾਈਟ. ਜਦ ਹੋਲੀ ਆਈ ਹੈ 1947 ਦੀ ਹੋਲੀ ਦੇ ਟਾਈਮ, ਨਾਨਕ ਸਿੰਘ ਨੇ ਨੋਵਲ ਲਿਖੀ ਹੈ ਖੂਨ ਦੇ ਸੋਹਲੇ, ਉਹਨਾਂ ਦੀ ਜਿਹੜੀ ਉਹਦਾ ਜਿਹੜਾ ਪ੍ਰੈਫੇਸ ਹੈਗਾ ਉਹਦੇ ਵਿੱਚ ਉਹੀ ਕਿ ਵੀ ਐਤਕੀ ਜਿਹੜੀ ਹੈ ਖੂਨ ਦੀ ਹੋਲੀ ਖੇਲੀ ਗਈ ਲਾਹੌਰ 'ਚ ਐਂਡ ਇਨ ਨੇਬਰਿੰਗ ਏਰੀਆਜ਼. ਸੋ ਦ ਕੁਐਸਚਨ ਯੂ ਹੈਡ ਪੋਸਟ ਕਿ ਕਿੱਦਾਂ ਇਹ ਕੀਤਾ, ਇੱਕ ਤਾਂ ਡਰ ਜਿਹੜਾ ਫੀਅਰ ਆਫ ਦ ਅਨਨੋਨ, ਰਾਈਟ, ਔਰ ਖਬਰਾਂ ਆਉਣੀਆਂ, ਫਿਰ ਉੱਜੜ ਉੱਜੜ ਕੇ ਲੋਕ ਆਉਣੇ ਸ਼ੁਰੂ ਹੋ ਗਏ. ਸੋ ਜਿਹੜੇ ਮੁਸਲਮਾਨਾਂ ਨੂੰ ਕਹਿ ਲਓ ਯੂਪੀ ਬਿਹਾਰ 'ਚੋਂ ਮੈਸੇਕਰ ਤੋਂ ਬਚ ਬਚ ਕੇ ਉਹ ਪਾਕਿਸਤਾਨ ਵਾਲੀ ਸਾਈਡ ਜਿੱਥੇ ਕਿ ਪਾਕਿਸਤਾਨ ਬਣਨਾ ਸੀਗਾ, ਸੋ ਟੂ ਸਪੀਕ, ਬਾਅਦ 'ਚ ਬਣਿਆ, ਰਾਈਟ, ਉਹ ਲੋਕ ਆਉਣ ਲੱਗ ਗਏ, ਨਿਊਜ਼ ਆਉਣ ਲੱਗ ਗਈ ਇੱਦਾਂ ਦੀ. ਸੋ ਮਤਲਬ ਇਟ ਵਾਸ ਨਾਟ ਕਿ ਅਗਸਤ ਦੇ ਵਿੱਚ ਹੀ ਸਭ ਕੁਝ ਹੋਇਆ, ਇਸ ਤੋਂ ਪਹਿਲਾਂ ਹੀ ਇਹ ਗੱਲਬਾਤ ਸ਼ੁਰੂ ਹੋ ਗਈ. ਹਾਂਜੀ, ਸ਼ੁਰੂ ਹੋ ਗਈ ਸੀ. ਪਰ ਇਹਦੇ ਵਿੱਚ ਪੋਲੀਟੀਸ਼ੀਅਨਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਬਿਕੋਜ਼ ਦੇ ਵਰ ਦਾ ਮੇਨ ਪਲੇਅਰਸ, ਇਹਦੇ ਵਿੱਚ ਗਾਂਧੀ ਸਨ, ਮੁਹੰਮਦ ਅਲੀ ਜਿੰਨਾ ਸਨ ਜਾਂ ਸਰਦਾਰ ਪਟੇਲ ਜਾਂ ਹੋਰ ਜਿਹੜੇ ਵੀ ਹੈਗੇ ਸਨ, ਉਹਨਾਂ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਇੱਕ ਪਾਸੇ ਤਾਂ ਅਸੀਂ ਇਹ ਸੁਣਿਆ ਕਿ ਮੁਹੰਮਦ ਅਲੀ ਜਿੰਨਾ ਵਾਜ਼ ਨੋਟ ਵਾਂਟਿੰਗ ਅ ਸੈਪਰੇਟ ਨੇਸ਼ਨ, ਕੋਈ ਹੈ ਹੀ ਨਹੀਂ ਸੀ, ਲੇਕਿਨ ਬਾਅਦ ਦੇ ਵਿੱਚ 1940 ਤੋਂ ਬਾਅਦ ਸ਼ਾਇਦ ਜਦੋਂ ਲਾਹੌਰ ਰੈਜੋਲਿਊਸ਼ਨ ਹੋਇਆ, ਉਸ ਤੋਂ ਬਾਅਦ ਫਿਰ ਇਹਨਾਂ ਨੇ ਓਪਨਲੀ ਇਹ ਡਿਮਾਂਡ ਰੱਖਣੀ ਸ਼ੁਰੂ ਕਰ ਦਿੱਤੀ. ਪਹਿਲਾਂ ਤਾਂ ਉਹ ਵੀ ਜੋ ਨਾਲ ਹੀ ਸਨ, ਇਹ ਸਾਰੇ ਜਿਹੜੇ ਲੀਡਰਸ ਹੈਗੇ ਸਨ. ਸੋ ਇਹਨਾਂ ਦੇ ਜਿਹੜਾ ਰੋਲ ਸੀ ਉਹ ਕੀ ਸੀ, ਅਤੇ ਬ੍ਰਿਟਿਸ਼ ਗਵਰਨਮੈਂਟ ਜਿਹੜੀ ਸੀ ਉਹ ਇਹਨੂੰ ਕਿਵੇਂ ਲੈ ਰਹੀ ਸੀ, ਵਰ ਦੇ ਜਸਟ ਟੇਕਿੰਗ ਇਟ ਕਿ ਬਈ ਇਹ ਨਹੀਂ ਹੋ ਸਕਦਾ, ਹੋਣਾ ਨਹੀਂ, ਜਾਂ ਕਿਸ ਤਰੀਕੇ ਨਾਲ ਇਹ 40 ਮਤਲਬ 10-15 ਸਾਲ ਤੱਕ ਇਹ ਕੰਮ ਹੁੰਦਾ ਰਿਹਾ ਅਤੇ ਇਹ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ. ਇਹਨਾਂ ਦੇ ਆਪਣੇ ਪੋਲੀਟੀਕਲ ਡਿਵੀਜ਼ਨਸ ਤਾਂ ਰਹੀਆਂ, ਜਿੱਦਾਂ ਵੈਦਰ ਇਟ ਵਾਜ਼ ਇੰਡੀਅਨ ਨੈਸ਼ਨਲ ਕਾਂਗਰਸ ਸੀਗੀ ਤਾਂ ਮੁਸਲਿਮ ਲੀਗ, ਇਹ ਦੋ ਮੇਜਰ ਪਾਰਟੀਜ਼ ਇਮਰਜ ਕੀਤੀਆਂ ਜਿਹੜੀ ਮੂਵਮੈਂਟ ਚੱਲ ਰਹੀ ਸੀਗੀ. ਸੋ ਅਰਲੀ ਜਿੱਦਾਂ ਲਖਨਊ ਪੈਕਟ ਹੋਇਆ ਸੀਗਾ ਪਹਿਲਾਂ ਇਨ ਅਰਲੀ 20th ਸੈਂਚਰੀ, ਲੇਕਿਨ ਵੀ ਆਲਸੋ ਹੈਡ ਅਦਰ ਇਨਫਲੂਐਂਸਿਸ ਦੈਟ ਵਰ ਔਨ ਦਾ ਐਕਸਟ੍ਰੀਮ ਸਪੈਕਟ੍ਰਮ ਆਫ ਦਾ ਸੋਸਾਇਟੀ, ਸੱਚ ਐਜ਼ RSS, ਉਹਨਾਂ ਦਾ ਵੀ ਇਨਫਲੂਐਂਸ ਰਹੇ. ਉਹਨਾਂ ਨੇ ਇੱਕ ਪਾਸਿਓਂ ਐਕਸਟ੍ਰੀਮ ਵੈਲਿਊਜ਼ ਵਰ ਜਾ ਰਹੇ ਸੀ, ਦੂਜੇ ਪਾਸਿਓਂ ਰਿਸਪੋਂਸ ਹੋ ਰਿਹਾ ਸੀਗਾ. ਸੋ ਪੋਲੀਟੀਸ਼ੀਅਨਸ ਦਾ ਆਪਸ 'ਚ ਇੱਦਾਂ ਦਾ ਡਿਵਾਈਡ ਚੱਲਦਾ ਰਿਹਾ ਕਿ ਜੇ ਅੰਗਰੇਜ਼ ਇੰਡੀਆ ਤੋਂ ਜਾਣਗੇ, ਉਹਨਾਂ ਦੇ ਜਾਣ ਤੋਂ ਬਾਅਦ ਫੋਰ ਐਗਜ਼ਾਮਪਲ ਕੁਐਸਚਨ ਵਾਜ਼ ਰੇਜ਼ਡ ਕਿ ਮੁਸਲਮਾਨਾਂ ਦਾ ਕੀ ਹਾਲ ਹੋਏਗਾ, ਇਹਨਾਂ ਨੂੰ ਵੀ ਹਿੰਦੂ ਡੋਮੀਨੇਟਿਡ ਏਰੀਆ ਹੈਗਾ ਅਤੇ ਇਹਨਾਂ ਨੂੰ ਇਹਨਾਂ ਨੇ ਕੋਈ ਪਾਵਰ ਨਹੀਂ ਦੇਣੀ ਹੈ, ਟ੍ਰੀਟ ਨਹੀਂ ਪ੍ਰੋਪਰਲੀ ਕਰਨਗੇ ਵਗੈਰਾ ਵਗੈਰਾ, ਇੱਦਾਂ ਦੇ ਫੀਅਰਸ ਵੀ ਸੀਗੇ ਜੋ ਕਿ ਕਾਫੀ ਹੱਦ ਤੱਕ ਜੈਨੂਇਨ ਫੀਅਰਸ ਵੀ ਸੀਗੇ. ਬਟ ਸੱਚ ਫੀਅਰਸ ਵਰ ਆਲਸੋ ਲੇਡ ਬਾਏ ਸਮ ਲੀਡਰਸ ਹੂ ਵਰ ਸੇਇੰਗ ਕਿ ਨੋ, ਵੀ ਵਿਲ ਕੰਟੀਨਿਊ ਟੂ ਮੈਨੇਜ ਆਰ ਪਾਵਰ ਐਂਡ ਸੋ ਔਨ ਐਂਡ ਸੋ ਫੋਰਥ. ਸੋ ਇਹ ਪਾਵਰ ਗੇਮ ਇਹ ਤਾਂ ਪੋਲੀਟੀਸ਼ੀਅਨਸ ਦੀ ਸੀਗੀ. ਸੋ ਜੋ ਤੁਸੀਂ ਟੈਂਸ਼ਨਸ ਜਿਹੜੀਆਂ ਹੈਗੀਆਂ ਨੇ ਉਹਨੂੰ ਫਲੈਗਰੇਟ ਕੀਤਾ. ਹਾਂਜੀ, ਐਂਡ ਦੋਨੋਂ ਪਾਸਿਓਂ, ਵੀ ਕੈਨ ਨਾਟ ਸਿੰਪਲੀ ਸੇ ਕਿ ਸਿਰਫ ਕਿਸੇ ਮੁਸਲਿਮਸ ਨੇ ਕੀਤਾ, ਔਨ ਦੀ ਅਦਰ ਸਾਈਡ ਹਿੰਦੂਜ਼ ਵਰ ਨੋ ਲੈਸ, ਵੀ ਹੈਡ RSS. ਦੇਖੋ ਉਹਨਾਂ ਦੇ ਵੀ ਜਿਹੜਾ ਨੈਰੇਟਿਵ ਸੀਗਾ ਉਹ ਕਾਫੀ ਬਿਲੀਜਰੈਂਟ ਸੀਗਾ. ਸੋ ਇਹ ਹਿਸਟਰੀ 'ਚ ਲਿਖਿਆ, ਹਿਸਟਰੀ ਦੀ ਕਿਤਾਬਾਂ 'ਚ ਮਿਲਦਾ ਸਾਨੂੰ ਪੜ੍ਹਨ ਲਈ ਕਿ ਕੀ ਕੀਤਾ ਗਿਆ ਹੈਗਾ. ਸੋ ਦੋਨੋਂ ਪਾਸਿਓਂ, ਬਟ ਉਹਦੇ ਨਾਲ ਜਿਹੜਾ ਆਮ ਇਨਸਾਨ ਸੀ ਉਹ ਪੇਲਿਆ ਗਿਆ, ਜਿਵੇਂ ਕਹਿੰਦੇ ਅਸੀਂ ਇਨ ਕੋਲੋਕੀਅਲ ਲੈਂਗੁਏਜ. ਐਬਸੋਲਿਊਟਲੀ. ਪਰ ਇਹਦੇ 'ਚ ਪ੍ਰਭਜੋਤ ਜੀ ਕਿ ਦੇਖੋ ਸਾਰੇ ਹਿੰਦੁਸਤਾਨ 'ਚ ਮੁਸਲਮਾਨ ਵੀ ਸਨ, ਹਿੰਦੂ ਵੀ ਸਨ, ਵੈਸਟ ਪੰਜਾਬ ਵਿੱਚ ਵੀ ਇਹੀ ਸੀ ਹਾਲਾਤ ਸਨ. ਪਰ ਇਹ ਏਰੀਆ ਦੀ ਜਦੋਂ ਗੱਲ ਸ਼ੁਰੂ ਹੋਈ ਕਿ ਬਈ ਇਹ ਡੈਜ਼ਿਗਨੇਟ ਕੀਤਾ ਜਾਏ ਫੋਰ ਅ ਸੈਪਰੇਟ ਸਟੇਟ ਪਾਕਿਸਤਾਨ,
ਇਹ ਕਦੋਂ ਤੋਂ ਸ਼ੁਰੂ ਹੋਇਆ ਜਿਸ ਤੋਂ ਬਾਅਦ ਫਿਰ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਜਦੋਂ ਕੁਝ ਟੈਨਸ਼ਨਸ ਹੁੰਦੀਆਂ ਸੀ ਤਾਂ ਲੋਕਾਂ ਦੀ ਹਿਜਰਤ ਸ਼ੁਰੂ ਹੋ ਗਈ, ਲੋਕਾਂ ਨੇ ਆਸ ਪਾਸ ਆਉਣਾ ਸ਼ੁਰੂ ਕਰ ਦਿੱਤਾ, ਸੋ ਵਾਜ਼ ਇਟ ਬੀਂਗ ਪੁੱਟ ਇਨ ਟੂ ਦੇ ਮਾਇੰਡ ਐਂਡ ਗਵਰਨਮੈਂਟ ਦਾ ਇਸ ਸਮੇਂ ਕੀ ਰੋਲ ਹੋ ਰਿਹਾ ਸੀ, ਵਰ ਦੇ ਟਰਾਇੰਗ ਟੂ ਸਟੋਪ ਦਿਸ ਔਰ ਉਹ ਫਰਦਰ ਇਹਨੂੰ ਫਿਊਲ ਕਰ ਰਹੇ ਹੈਗੇ ਸਨ? ਸੋ ਕਾਫੀ ਸਾਰੇ ਪਹਿਲੂ ਨੇ ਤੁਹਾਡੇ ਕੁਐਸਚਨ, ਸੋ ਆਈ ਹੋਪ ਆਈ ਕੈਨ ਰਿਮੈਂਬਰ ਈਚ ਐਂਡ ਐਵਰੀਥਿੰਗ। ਫਸਟ ਆਫ ਆਲ, ਜਿੱਦਾਂ ਪੂੰਛ ਤੋਂ ਸਟਾਰਟ ਕਰਦੀ ਹਾਂ ਮੈਂ ਨਾ, ਕਿ ਗਵਰਨਮੈਂਟ ਦਾ ਜਿਹੜਾ ਹੈਗਾ, ਗਵਰਨਮੈਂਟ ਆਫਕੋਰਸ ਦੇ ਵਾਂਟਡ ਕਿ ਐਵਰੀਥਿੰਗ ਸ਼ੁੱਡ ਸਟੇ ਐਜ਼ ਇਜ਼, ਸੋ ਦੈਟ ਦ ਇੰਪੀਰੀਅਲ ਰੂਲ ਕੈਨ ਕੰਟੀਨਿਊ। ਐਂਡ ਬੈਕ ਇਨ ਬ੍ਰਿਟਨ ਵੀ ਜਿਵੇਂ ਚਰਚਿਲ ਵਰਗੇ ਸੀਗੇ, ਉਹ ਤਾਂ ਦੇ ਡਿਡਨਟ ਵਾਂਟ ਕਿ ਇੰਡੀਆ ਨੂੰ ਬ੍ਰਿਟਨ ਤੋਂ ਅਲੱਗ ਕੀਤਾ ਜਾਏ, ਉਹਨਾਂ ਨੂੰ ਆਜ਼ਾਦੀ ਨਹੀਂ ਮਿਲਣੀ ਚਾਹੀਦੀ ਹੈ। ਫਿਰ ਇਸੇ ਦੌਰਾਨ ਤੁਸੀਂ ਦੇਖੋ 1939 ਸੈਕਿੰਡ ਵਰਲਡ ਵਾਰ ਵੀ ਸ਼ੁਰੂ ਹੋ ਗਿਆ ਸੀ, ਜਿਸ 1940 'ਚ ਜਿਹੜੀ ਉਹ ਡੈਕਲੇਰੇਸ਼ਨ ਕੀਤੀ ਹੈਗੀ ਹੈ ਉਹਨਾਂ ਦੀ, ਲਾਹੌਰ ਡੈਕਲੇਰੇਸ਼ਨ, ਵਰਲਡ ਵਾਰ ਚੱਲ ਰਿਹਾ ਸੀਗਾ ਉਸ ਟਾਈਮ 'ਤੇ। ਸੋ ਇਹ ਜਿਹੜਾ ਹੈਗਾ ਕਿ ਗਵਰਨਮੈਂਟ ਜਿਹੜੀ ਸੀ ਉਹ ਤਾਂ ਇਹਦੇ ਸਪੋਰਟ ਨਹੀਂ ਸੀਗੀ, ਲੇਕਿਨ ਕਿਸੇ ਹੱਦ ਤੱਕ ਜਿਹੜੇ ਪੋਲੀਟੀਕਲ ਗਰੁੱਪ ਸੀਗੇ, ਐਜ਼ ਆਈ ਐਮ ਸੇਇੰਗ, ਮੈਂ ਇਸ ਲਈ ਕਹਿੰਦੀ ਹਾਂ ਕਿ ਪੀਪਲ ਲਾਈਕ ਰਾਹੀ ਮਾਸੂਮ ਰਜ਼ਾ, ਜਿਨ੍ਹਾਂ ਨੇ ਆਪਣੀ ਨੋਵਲ ਲਿਖੀ ਹੈ, ਉਹਨਾਂ ਦੀ ਸੀਗੀ ਆਧਾ ਗਾਓਂ, ਅ ਵਿਲੇਜ ਡਿਵਾਈਡਿਡ, ਉਹਦੇ ਵਿੱਚ ਉਹਨਾਂ ਨੇ ਥੋੜ੍ਹਾ ਫਿਕਸ਼ਨਲਾਈਜ਼ ਵੀ ਕੀਤਾ, ਕੁਛ ਆਪਣੇ ਪਰਸਨਲ ਮੈਮਰੀਜ਼ ਤੋਂ ਕੀਤਾ, ਡਰਾ ਕੀਤਾ, ਬਾਕੀ ਜਿਹੜੇ ਬਜ਼ੁਰਗ ਸੀਗੇ ਪਿੰਡਾਂ 'ਚ। ਸੋ ਉਹਦੇ 'ਚ ਉਹ ਕਰਦੇ ਆ ਕਿ ਜਿਸਲੇ ਮੁਸਲਿਮ ਲੀਗ ਦੇ ਕਾਰਿੰਦੇ ਸ਼ਹਿਰ ਤੋਂ ਪਿੰਡ ਆਉਂਦੇ ਨੇ, ਐਂਡ ਉਹਨਾਂ ਦਾ ਪਿੰਡ ਸੀਗਾ ਗੰਗੋਲੀ, ਜਿਹੜਾ ਪਿੰਡ ਉਹ ਆਜ਼ਮਗੜ੍ਹ ਡਿਸਟ੍ਰਿਕਟ 'ਚ ਯੂਪੀ 'ਚ ਪੈਂਦਾ, ਅਤੇ ਉਹ ਡਿਸਟ੍ਰਿਕਟ ਤੋਂ ਜਾਂ ਕਿਸੇ ਹੋਰ ਪਾਸਿਓਂ ਮੁਸਲਿਮ ਲੀਗ ਦੇ ਕਾਰਿੰਦੇ ਆਉਂਦੇ, ਦੇ ਕਾਲ ਦੈਮ ਕਾਲੀ ਸ਼ੇਰਵਾਨੀ ਵਾਲੇ ਆ ਗਏ, ਕਿਉਂਕਿ ਉਹ ਬੜੀ ਜੀ ਪ੍ਰੋਪਰਲੀ ਡਰੈਸਡ ਸੀਗੇ, ਉਹ ਕਹਿੰਦੇ ਕਾਲੀ ਸ਼ੇਰਵਾਨੀ ਵਾਲੇ ਆ ਗਏ, ਉਹ ਆ ਕੇ ਪਾਕਿਸਤਾਨ ਦੀ ਗੱਲ ਕਰਦੇ। ਤਾਂ ਜਿਹੜੇ ਪਿੰਡ 'ਚ ਲੋਕ ਰਹਿੰਦੇ ਉਹਨਾਂ ਨੇ ਬੜਾ ਅੱਛਾ ਕੈਪਚਰ ਕੀਤਾ, ਤਾਂ ਇਹ ਗੱਲਬਾਤ ਚੱਲ ਰਹੀ ਤਾਂ ਕਹਿੰਦੇ ਕਿ ਇਹ ਪਾਕਿਸਤਾਨ ਕਿਆ ਹੈ, ਤੋ ਕਹਿੰਦਾ ਕਿ ਗਾਜ਼ੀਪੁਰ ਮੇ ਨਾ ਮਸਜਿਦ ਬਣ ਰਹੀ ਹੈ ਮੇਰੇ ਖਿਆਲ ਸੇ, ਤੋ ਕਹਿੰਦੇ ਕਿ ਹਮ ਵੀ ਬਸ ਮੇ ਜਾਏਂਗੇ ਔਰ ਪਾਕਿਸਤਾਨ ਦੇਖ ਕਰ ਆਏਂਗੇ। ਸੋ ਦੈਟ ਇਨਕੈਪਸੂਲੇਟ ਔਨ ਅ ਵੈਰੀ ਮਿਨੀਸਕਿਊਲ ਲੈਵਲ, ਬਟ ਇਟ ਵੁੱਡ ਬੀ ਟਰੂ ਇਨ ਮੈਨੀ ਕੇਸਿਸ, ਜਿੱਥੇ ਲੋਕਾਂ ਨੂੰ ਪਤਾ ਵੀ ਨਹੀਂ ਹੋਏਗਾ ਕਿ ਪਾਕਿਸਤਾਨ ਕੀ ਹੈ, ਕੀ ਹਿੰਦੁਸਤਾਨ, ਮੈਂ ਕਹਿੰਦੀ ਹਾਂ ਨਵੇਂ ਨੇਸ਼ਨ ਦੀ ਤਾਂ ਪਾਸੇ ਛੱਡੋ, ਕਈਆਂ ਨੂੰ ਤਾਂ ਹਿੰਦੁਸਤਾਨ ਦਾ ਹੀ ਨਹੀਂ ਪਤਾ ਹੋਏਗਾ। ਬਿਲਕੁਲ, ਜਿਹੜੀ ਇਗਨੋਰੈਂਸ ਹੈਗੀ ਸੀ ਉਸਦਾ ਵੀ ਨਜਾਇਜ਼ ਫਾਇਦਾ ਲਿਆ ਗਿਆ, ਅਤੇ ਉਸ ਤੋਂ ਬਾਅਦ ਇਹ ਜੋ ਕੁਝ ਹੋਇਆ ਜਿਸਦਾ ਕਿ ਨੁਕਸਾਨ ਬਹੁਤ ਉਠਾਉਣਾ ਪਿਆ, ਇਹਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਜਦੋਂ ਜ਼ਿੰਦਗੀ ਤੁਹਾਨੂੰ ਕੋਈ ਝਟਕਾ ਦਿੰਦੀ ਹੈ ਤਾਂ ਤੁਹਾਡਾ ਹਰ ਫੈਸਲਾ ਤੁਹਾਡੇ ਭਵਿੱਖ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸਿੰਘ ਥਿੰਦ ਐਂਡ ਐਸੋਸੀਏਟਸ ਨੇ ਕ੍ਰਿਮੀਨਲ, ICBC ਅਤੇ ਇਮੀਗ੍ਰੇਸ਼ਨ ਕੇਸਿਸ ਵਿੱਚ ਤੁਹਾਡੇ ਜਿਹੇ ਕਈ ਲੋਕਾਂ ਦੇ ਹੱਕਾਂ ਦੀ ਰਾਖੀ ਕੀਤੀ ਹੈ। ਇਹਨਾਂ ਨੂੰ ਸੁਪਰੀਮ ਕੋਰਟ ਆਫ ਕੈਨੇਡਾ ਤੱਕ ਵੱਡੇ ਕੇਸਾਂ ਦੀ ਪੈਰਵੀ ਕਰਨ ਦਾ ਤਜਰਬਾ ਹੈ। ਹੈਲੋ, ਆਮ ਅਮਨਦੀਪ ਸਿੰਘ ਐਂਡ ਆਮ ਜਸਟਨ ਥਿੰਦ, ਯੂਅਰ ਲਾਇਰਸ, ਬਿਕਾਜ਼ ਵੀ ਕੇਅਰ। 604-543-3886 ਤੇ ਫੋਨ ਕਰੋ। ਪਾਰਟੀਸ਼ਨ ਦੇ ਸੰਬੰਧ ਵਿੱਚ ਅੱਜ ਗੱਲਬਾਤ ਚੱਲ ਰਹੀ ਅਤੇ ਮੇਰਾ ਸਾਥ ਦੇ ਰਹੇ ਨੇ ਪ੍ਰਭਜੋਤ ਪਰਮਾਰ, ਜਿਹੜੇ ਕਿ ਇੱਕ ਰਿਸਰਚ ਸਕਾਲਰ ਨੇ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਤੋਂ। ਆਓ ਕੁਝ ਹੋਰ ਇਨਫੋਰਮੇਸ਼ਨ ਲੈਣੇ, ਜਿਹੜੀ ਇਹਨਾਂ ਨੇ ਰਿਸਰਚ ਕੀਤੀ ਆਪਣੇ ਥੀਸਿਸ ਰਾਹੀਂ, ਉਸ ਵਿੱਚੋਂ ਹੋਰ ਕੀ ਕੁਝ ਜਾਣਕਾਰੀ ਮਿਲ ਸਕਦੀ ਹੈ। ਸੋ ਬ੍ਰੇਕ ਪਹਿਲਾਂ ਜਿਸ ਤਰ੍ਹਾਂ ਮੈਂ ਪੁੱਛਿਆ ਜੀ, ਇਗਨੋਰੈਂਸ ਜਿਹੜਾ ਤੁਸੀਂ ਕਹਿ ਰਹੇ ਹੈਗੀ ਸੀ ਉਹਦਾ ਦੁਰਉਪਯੋਗ ਹੋਇਆ ਦੋਨੋਂ ਪਾਸੋਂ, ਪਤਾ ਹੀ ਨਹੀਂ ਸੀ ਕਿ ਹੋ ਕੀ ਰਿਹਾ, ਅਤੇ ਆਫਕੋਰਸ ਜਦੋਂ ਰਿਲੀਜਨ ਪਾ ਦਿੱਤਾ ਗਿਆ ਤਾਂ ਫਿਰ ਇਮੋਸ਼ਨਸ ਜਿਹੜੇ ਸਨ ਇਨਫਲੇਮ ਹੋਏ, ਅਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਗੜਬੜ ਹੋਈ। ਪਰ ਹੁਣ ਸਵਾਲ ਤਾਂ ਇਹ ਆਉਂਦਾ ਜੀ ਕਿ ਪੋਲੀਟੀਸ਼ੀਅਨਸ ਦੇਖ ਰਹੇ ਸਨ, ਕਿਉਂਕਿ ਕੀ ਇਹ ਕੁਛ ਰਿਸਰਚ 'ਚੋਂ ਜਾਂ ਹੋਰ ਕਿਤਾਬਾਂ 'ਚੋਂ ਪਤਾ ਲੱਗਦਾ ਹੈ ਕਿ ਬ੍ਰਿਟਿਸ਼ ਗਵਰਨਮੈਂਟ ਜਿਹੜੀ ਸੀ, ਆਫਕੋਰਸ ਉਹ ਤਾਂ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਪਕੜ ਘੱਟ ਹੋਵੇ, ਪਰ ਕੀ ਉਹਨਾਂ ਦਾ ਇਹ ਇੱਕ ਸੈਪਰੇਟ ਨੇਸ਼ਨ ਦੀ ਥਿਊਰੀ ਦੇ ਨਾਲ ਜਿਹੜੀ ਗੱਲ ਚੱਲ ਰਹੀ ਸੀ, ਕਿ ਉਹਨਾਂ ਨੇ ਵੀ ਇਨਫਲੇਮ ਕੀਤਾ ਇਸ ਨੂੰ, ਕਿ ਆ ਉਹਨਾਂ ਨੇ ਵੀ ਨੈਗੋਸ਼ੀਏਸ਼ਨਸ ਕਰਾਉਣ ਦੀ ਕੋਸ਼ਿਸ਼ ਕੀਤੀਆਂ ਬਿਟਵੀਨ ਕਾਂਗਰਸ ਐਂਡ ਮੁਸਲਿਮ ਲੀਗ? ਜੀ, ਨੈਗੋਸ਼ੀਏਸ਼ਨਸ ਤਾਂ ਚੱਲੀਆਂ, ਬਿਕੋਜ਼ ਇਵੈਂਚ ਪਹਿਲਾਂ ਤਾਂ ਸੀਗਾ ਕਿ ਨਹੀਂ, ਇੰਡੀਆ ਐਜ਼ ਅ ਜਿੱਦਾਂ ਐਜ਼ ਅ ਕੋਲੋਨੀ ਕਿ ਬ੍ਰਿਟਨ ਤੋਂ ਅਲੱਗ ਨਹੀਂ ਕਰਨਾ, ਕਿਉਂਕਿ ਕਿੰਨਾ ਕੁਛ ਇਹਨਾਂ ਨੂੰ ਇੱਥੋਂ ਮਿਲਦਾ ਸੀਗਾ। ਬਟ ਪੋਸਟ ਫਸਟ ਵਰਲਡ ਵਾਰ ਐਂਡ ਇਨ ਪਰਟੀਕੁਲਰ ਸੈਕਿੰਡ ਵਰਲਡ ਵਾਰ ਚੱਲ ਰਿਹਾ ਸੀਗਾ, ਥਿੰਗਸ ਗੈਲਵਨਾਈਜ਼ਡ ਇੰਡੀਆ, ਸਾਡੇ ਰੈਵੋਲਿਊਸ਼ਨਰੀਜ਼ ਨੇ ਸਾਰੀ ਮੁਲਕ ਨੂੰ ਝਜੋੜ ਕੇ ਰੱਖਤਾ ਸੀਗਾ ਆਜ਼ਾਦੀ ਦੇ ਬਾਰੇ, ਭਾਵੇਂ ਪਹਿਲਾਂ ਜਿੱਦਾਂ ਡੋਮੀਨੀਅਨ ਸਟੇਟਸ ਟਾਈਪ ਦੀਆਂ ਗੱਲਾਂ ਹੁੰਦੀਆਂ ਸੀ, ਫਿਰ ਸਡਨਲੀ ਹੋ ਗਿਆ ਕਿ ਨਹੀਂ, ਆਜ਼ਾਦੀ ਹਮਾਰਾ ਜਨਮ ਸਿੱਧ ਅਧਿਕਾਰ ਹੈ ਜਿਵੇਂ ਨਾਰਾ ਬਣ ਗਿਆ ਸੀ, ਜਾਂ ਸਾਡੇ ਰੈਵੋਲਿਊਸ਼ਨਰੀਜ਼ ਦੇ ਪੂਰਾ ਕਿ ਅਸੀਂ ਅੰਗਰੇਜ਼ਾਂ ਦੇ ਗੁਲਾਮ ਨਹੀਂ ਰਹਿ ਸਕਦੇ, ਕਿ ਸਾਨੂੰ ਪੂਰੀ ਆਜ਼ਾਦੀ ਚਾਹੀਦੀ ਹੈ, ਉਹ ਜਿਹੜੀ ਮੂਵਮੈਂਟ ਨੇ ਪੂਰਾ ਸਪੀਡ ਫੜ ਲਈ ਹੋਈ ਸੀਗੀ। ਸੋ ਇਟ ਵਾਸ ਡਿਫੀਕਲਟ ਕਿ ਹੁਣ ਇੰਡੀਆ ਅੰਗਰੇਜ਼ਾਂ ਦੇ ਨਾਲ ਰਹੇ, ਬਟ ਨੈਗੋਸੀਏਸ਼ਨ ਜਿਹੜੀਆਂ ਸੀਗੀਆਂ ਕਿ ਐਮੀਕੇਬਲੀ ਸੁਲਾਹ ਹੋ ਕੇ ਕਿ ਤੁਸੀਂ ਕਿਹੜਾ ਇਲਾਕਾ ਚਾਹੁੰਦੇ ਹੋ ਡਿਵਾਈਡ ਕਰ ਲਈਏ, ਉੱਦਾਂ ਦੀ ਗੱਲਬਾਤ ਤਾਂ ਚੱਲਦੀ ਸੀ, ਲੇਕਿਨ ਲੀਡਰ ਜਿਹੜੇ ਸੀਗੇ ਇਹਨਾਂ ਦੀ ਹੁਕਮਰਾਨਾਂ ਦੇ ਨਾਲ ਕਨਵਰਸੇਸ਼ਨ ਚੱਲਦੀਆਂ ਰਹੀਆਂ ਸੀ, ਐਗਰੀਮੈਂਟ ਡਿਸਐਗਰੀਮੈਂਟ ਹੁੰਦੀ ਰਹੀ ਜੀ।
ਇਵੈਂਚੁਅਲੀ ਜਿਹੜਾ ਬਾਉਂਡਰੀ ਕਮਿਸ਼ਨ ਸੈਟਅਪ ਕੀਤਾ ਗਿਆ ਸੀਗਾ ਤੇ ਸਿਰਲ ਰੈਡਕਲਿਫ ਜਿਹੜੇ ਸੀਗੇ ਇੱਕ ਸਿਵਲ ਸਰਵੈਂਟ ਉਹ ਕਦੀ ਇੰਡੀਆ 'ਚ ਨਹੀਂ ਉਹਨਾਂ ਨੇ ਸਰਵ ਕੀਤਾ ਸੀਗਾ ਹੀ ਹੈਡ ਨਥਿੰਗ ਟੂ ਡੂ ਵਿਦ ਇੰਡੀਆ ਹੀ ਵਾਜ਼ ਬ੍ਰੌਟ ਹੇਅਰ ਉਹ 36 ਦਿਨ ਉਹਨਾਂ ਨੂੰ 36 ਡੇਜ਼ ਦਿੱਤੇ ਗਏ ਸੀਗੇ ਕਿ ਆਪਣਾ ਡਿਵਾਈਡ ਕਰੋ ਉਸ ਤੋਂ ਬਾਅਦ ਉਹ ਮੁੜ ਕੇ ਇੰਡੀਆ ਵੀ ਨਹੀਂ ਆਇਆ ਬਿਕੋਜ਼ ਉਹਨੂੰ ਇੰਨਾ ਸੀਗਾ ਕਿ ਮੈਨੂੰ ਸ਼ਾਇਦ ਉਹਦੀ ਲਾਈਫ ਵਿਲ ਬੀ ਅੰਡਰ ਥਰੈਟ ਸੋ ਹੀ ਡਰੂ ਦ ਲਾਈਨ ਸੋ ਟੂ ਸਪੀਕ ਅਲੋਂਗ ਵਿਦ ਅਦਰ ਪੀਪਲ ਸੋ ਤਾਂ ਹੀ ਰੈਡ ਕਲਿਫ ਲਾਈਨ ਕਹਿੰਦੇ ਸੋ ਟਾਈਮ ਵੀ ਬਹੁਤ ਥੋੜ੍ਹਾ ਦਿੱਤਾ ਸੀ ਜਦ ਹਾਂਗਕਾਂਗ ਨੂੰ ਟ੍ਰਾਂਸਫਰ ਕੀਤਾ ਤਾਂ ਬੜਾ ਲੋਂਗ ਟਾਈਮ ਪੀਰੀਅਡ ਸੀਗਾ ਰਾਈਟ ਇਨ 97 ਬਟ ਸਾਡੇ ਤਾਂ ਬਸ ਵਿਦ ਇਨ ਅ ਸ਼ਾਰਟ ਪੀਰੀਅਡ ਹੋ ਗਿਆ ਬਾਕੀ ਜੋ ਤੁਸੀਂ ਕਹਿ ਰਹੇ ਸੀ ਲੋਕਾਂ ਦੀ ਇਗਨੋਰੈਂਸ ਇਟਸ ਜਸਟ ਲੋਕਾਂ ਨੂੰ ਪਤਾ ਹੀ ਨਹੀਂ ਸੀ ਕੀ ਹੋ ਰਿਹਾ ਮੇਰੇ ਖਿਆਲ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਵੀ ਖੁਦ ਨਹੀਂ ਸੀ ਪਤਾ ਕਿ ਐਡੀ ਵੱਡੀ ਮਸ਼ਰੂਮ ਬਣ ਜਾਏਗਾ ਇਹ ਔਰ ਜਿਸ ਕਿਸਮ ਨਾਲ ਵਾਇਲੈਂਸ ਹੋਇਆ ਤਕਰੀਬਨ 1.4 million ਕਹਿੰਦੇ ਹੁਣ ਕੋਈ ਮਿਲੀਅਨ ਕਹਿੰਦਾ ਕੋਈ 14 ਕਹਿ ਦਿੰਦਾ ਇਨ ਮਾਡਰਨ ਡੇ ਹਿਸਟਰੀ ਦੈਟ ਇਜ਼ ਦ ਲਾਰਜੈਸਟ ਸਿੰਗਲ ਮਾਈਗ੍ਰੇਸ਼ਨ ਯੂ ਨੋ ਵੀ ਟਾਕ ਅਬਾਊਟ ਸੈਕਿੰਡ ਵਰਲਡ ਵਾਰ ਅਤੇ ਵਟ ਦ ਹੋਲੋਕੋਸਟ ਐਂਡ ਵਟ ਹੈਪਨਸ ਟੂ ਦ ਜੂਜ਼ ਡਿਊਰਿੰਗ ਦ ਸੈਕਿੰਡ ਵਰਲਡ ਵਾਰ ਬਹੁਤ ਲੋਕ ਤਵੱਜੋ ਦਿੰਦੇ ਬਟ ਸ਼ੋਰਟਲੀ ਦੇਅਰ ਆਫਟਰ ਇਨ 47 ਵਟ ਹੈਪਨਡ ਇਨ ਇੰਡੀਆ ਨੋਟ ਮੈਨੀ ਨੋ ਅਬਾਊਟ ਇਟ ਐਬਸੋਲੂਟਲੀ ਗੱਲ ਤਾਂ ਇਹੀ ਆਉਂਦੀ ਜੀ ਕਿ ਇਹ 70 ਸਾਲ ਤੋਂ ਬਾਅਦ ਵੀ ਅੱਜ ਜੋ ਤੁਸੀਂ ਯਾਦ ਕਰਦੇ ਹਾਂ ਜਿਹੜਿਆਂ ਨੇ ਹੰਡਾਇਆ ਉਹਨਾਂ ਨੂੰ ਪਤਾ ਹੈ ਕਿ ਕੁਝ ਉਸ ਸਮੇਂ ਹੋਇਆ ਕਿੰਨਾ ਨੁਕਸਾਨ ਹੋਇਆ ਮਾਨਸਿਕ ਤੌਰ 'ਤੇ ਵੀ ਲੋਕ ਜਿਹੜੇ ਨੇ ਕਿੰਨੇ ਇਸ ਤੋਂ ਇਫੈਕਟ ਹੋਏ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ ਵਿਛੜ ਗਏ ਪਰ ਕੀ ਜਦੋਂ ਤੁਸੀਂ ਇਸਨੂੰ ਇਨ ਰੈਟਰੋਸਪੈਕਟ ਦੇਖਦੇ ਹੈਗੇ ਹੋ ਡੂ ਯੂ ਥਿੰਕ ਕਿ ਕੁਛ ਇਹਦੇ 'ਚੋਂ ਕੁਝ ਸਿੱਖਿਆ ਸੀ ਧਰਮ ਦੇ ਆਧਾਰ ਦੇ ਉੱਤੇ ਜਿਹੜੀਆਂ ਇਹ ਵੰਡੀਆਂ ਪਾਈਆਂ ਗਈਆਂ ਉਸ ਸਮੇਂ ਕੀ ਉਸ ਦੀਆਂ ਜੜ੍ਹਾਂ ਹੋਰ ਮਜ਼ਬੂਤ ਹੋਈਆਂ ਕਿਆ ਲੋਕ ਜਿਹੜੇ ਨੇ ਉਸ ਵਿੱਚੋਂ ਬਾਹਰ ਨਿਕਲ ਸਕੇ ਨੇ ਕਿ ਅੱਜ ਵੀ ਉਹੋ ਜਿਹੀ ਸੋਚ ਜਿਹੜੀ ਹੈ ਉਹ ਪਨਾਹ ਮਿਲ ਰਹੀ ਹੈ ਉਸਨੂੰ ਜਾਂ ਇਹੋ ਜਿਹੇ ਉਸ ਸਮੇਂ ਭਾਵੇਂ ਬ੍ਰਿਟਿਸ਼ ਸਨ ਪਰ ਅੱਜ ਧਰਮ ਦੇ ਹੀ ਠੇਕੇਦਾਰ ਜਿਹੜੇ ਨੇ ਆਪਸ ਲੋਕਾਂ ਨੂੰ ਲੜਾ ਕੇ ਜੋ ਮਰਜ਼ੀ ਕਰਵਾ ਸਕਦੇ ਨੇ ਕੁਛ ਤੱਕ ਹੱਦ ਤੱਕ ਤਾਂ ਇਹ ਗੱਲ ਬਿਲਕੁਲ ਸਹੀ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਧਰਮ ਦੇ ਜਿਹੜੇ ਠੇਕੇਦਾਰ ਨੇ ਉਹ ਹਾਲੇ ਵੀ ਉਹ ਵੰਡ ਪਾਉਣਾ ਮੰਗਦੇ ਲੇਕਿਨ ਜੇ ਤੁਸੀਂ ਲੋਕਾਂ ਦੇ ਲੈਵਲ 'ਤੇ ਦੇਖੋ ਕੁਛ ਲੋਕ ਹੋਣਗੇ ਜਿਹਨਾਂ ਦੇ ਮਨ 'ਚ ਬੜੀ ਕੜੱਤਨ ਹੋਏਗੀ ਕਿ ਉਹ ਜਿਹੜੇ ਸਿੱਖ ਨੇ ਕੋਈ ਅਤੇ ਉਹ ਮੁਸਲਮਾਨਾਂ ਦੇ ਨਾਲ ਨਹੀਂ ਆਪਣਾ ਕੋਈ ਵੀ ਤਾਲੁਕ ਰੱਖਣਾ ਚਾਹੁੰਦੇ ਜਾਂ ਮੁਸਲਮਾਨ ਜਿਹੜੇ ਉਹ ਸਿੱਖਾਂ ਜਾਂ ਹਿੰਦੂਆਂ ਨਾਲ ਨਹੀਂ ਕੋਈ ਤਾਲੁਕ ਰੱਖਣਾ ਚਾਹੁੰਦੇ ਵਗੈਰਾ ਇਹ ਹੋਏਗਾ ਲੇਕਿਨ ਲਾਰਜਲੀ ਜੇ ਦੇਖਿਆ ਜਾਏ ਹੁਣ ਸਾਡੇ ਇੱਥੋਂ ਇਨਕਲੂਡਿੰਗ ਫਰੋਮ ਕੈਨੇਡਾ ਜਦ ਗੁਰਪੁਰਬ ਸੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ 'ਤੇ ਜੱਥੇ ਜਾਂਦੇ ਨੇ ਪਾਕਿਸਤਾਨ ਜਾਂਦੇ ਨੇ ਮੈਂ ਗੱਲ ਕਰ ਰਹੀ ਸੀ ਕਿਸੇ ਦੇ ਨਾਲ ਜਿਹੜੇ ਹੁਣੇ ਹੋ ਕੇ ਆਏ ਨੇ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕਿਸ ਤਰ੍ਹਾਂ ਐਕਸਪੀਰੀਅੰਸ ਜੋ ਕਿ ਮੈਂ ਪਹਿਲਾਂ ਵੀ ਇਹ ਰਿਸਰਚ ਕਰ ਚੁੱਕੀ ਬੜੇ ਸਾਲ ਪਹਿਲਾਂ ਬਟ ਆਈ ਵਾਂਟਡ ਟੂ ਨੋ ਹੁਣ ਕੀ ਹੈ ਤਾਂ ਉਹ ਮੈਨੂੰ ਜਿਹੜੀ ਲੇਡੀ ਗਏ ਸੀਗੇ ਉਹ ਮੈਨੂੰ ਕਹਿੰਦੇ ਲੋਕ ਇੰਨੇ ਅੱਛੇ ਨੇ ਔਰ ਉਹਨਾਂ ਨੇ ਸਾਡਾ ਇੰਨਾ ਸਵਾਗਤ ਕੀਤਾ ਕਹਿੰਦੇ ਕਿ ਉਹ ਇੰਨੇ ਖੁਸ਼ ਹੋਏ ਮਿਲ ਕੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਸੋ ਇਸ ਮੇਰੇ ਵਿਚਾਰ 'ਚ ਤਾਂ ਜੋ ਮੇਰਾ ਪਰਸਨਲੀ ਦੇਖੋ ਜੀ ਮੈਂ 1000 ਜਾਂ 1500 ਲੋਕਾਂ ਨਾਲ ਗੱਲ ਕੀਤੀ ਹੈ ਬਾਕੀ ਕਿੰਨਿਆਂ ਦਾ ਪੜ੍ਹਿਆ ਹੋਇਆ ਸੋ ਆਈ ਕੈਨ ਟੇਕ ਇਟ ਐਜ਼ ਅ ਮਾਰਕਰ ਕਿ ਕਾਫੀ ਗਿਣਤੀ 'ਚ ਇੰਕਲੂਡਿੰਗ ਇੱਥੇ ਸਾਡੇ ਡਾਇਸਪੋਰਾ 'ਚ ਵੀ ਕਮ ਅਕ੍ਰੋਸ ਪੀਪਲ ਹੂ ਆਰ ਫਰੋਮ ਪਾਕਿਸਤਾਨ ਐਂਡ ਦੇ ਡੋਂਟ ਬੇਅਰ ਐਨੀ ਮੈਲਿਸ ਉਹ ਆਪਣੇ ਪੁਰਖਿਆਂ ਦੀ ਜ਼ਮੀਨ ਨੂੰ ਯਾਦ ਕਰਦੇ ਨੇ ਔਰ ਸਾਡੇ ਵਰਗੇ ਲੋਕ ਨੇ ਜਿਹੜੇ ਕਿ ਸਾਡੀ ਆਪਣੇ ਪੁਰਖਿਆਂ ਦੀ ਜ਼ਮੀਨ ਨੂੰ ਯਾਦ ਕਰਦੇ ਆ ਕਿ ਦੇਖੋ ਅਸੀਂ ਉੱਥੇ ਜਾ ਹੀ ਨਹੀਂ ਪਾਏ ਕਦੇ ਜਾਂ ਮਰ ਗਏ ਯਾਦ ਕਰਦੇ ਕਰਦੇ ਸਾਡੇ ਪੁਰਖੇ ਆਪਣੇ ਦੋਸਤਾਂ ਨੂੰ ਘਰ ਵਾਲਿਆਂ ਨੂੰ ਵਗੈਰਾ ਵਗੈਰਾ ਸੋ ਇਹ ਜਿਹੜੀ ਹਿਊਮਨ ਲੈਵਲ ਦੀ ਕਨੈਕਸ਼ਨ ਹੈ ਦੈਟ ਇਜ਼ ਵੈਰੀ ਮੱਚ ਪੋਸੀਬਲ ਐਬਸੋਲੂਟਲੀ ਜੀ ਐਂਡ ਬੜੀ ਸਟਰੋਂਗ ਵੀ ਹੈਗੀ ਹੈ ਜਿਸ ਤਰ੍ਹਾਂ ਤੁਸੀਂ ਬਿਲਕੁਲ ਸਹੀ ਕਿਹਾ ਕਿ ਉੱਥੇ ਜਾ ਕੇ ਪਿਆਰ ਸਤਿਕਾਰ ਜਿਹੜਾ ਇੱਕ ਦੂਸਰੇ ਦਾ ਉਹ ਹੈਗਾ ਅਜੇ ਵੀ ਲੋਕ ਜਿਹੜੇ ਨੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ ਅੰਦਰੋਂ ਤਾਂਘ ਹੈਗੀ ਹੈ ਜੇਕਰ ਕੋਈ ਨਹੀਂ ਗਿਆ ਜਿਹੜੇ ਵੀ ਪਾਸਿਓਂ ਆਇਆ ਸੀ ਕਿ ਵਾਪਸ ਜਾ ਕੇ ਐਟਲੀਸਟ ਆਪਣਾ ਪਿੰਡ ਉਹ ਥਾਂ ਜਿਹੜੀ ਉਹ ਮੈਂ ਦੇਖ ਸਕਾਂ ਤੁਹਾਡਾ ਧੰਨਵਾਦ ਜੀ ਇਸ ਪਰਸਪੈਕਟਿਵ ਨੂੰ ਲੈ ਕੇ ਆਇਓ ਇਹ ਸਾਰੇ ਸਾਲ ਕਿਉਂਕਿ ਇਹ ਅਸੀਂ ਮਨਾਉਣਾ ਹੈਗਾ 70 ਸਾਲ ਹੋ ਗਏ ਇਸ ਪਾਰਟੀਸ਼ਨ ਨੂੰ ਇਹਦੇ 'ਚੋਂ ਹੋਰ ਹਿਊਮਨ ਕਨੈਕਸ਼ਨਸ ਨੂੰ ਲੈ ਕੇ ਅਤੇ ਕਲਚਰਲ ਜਿਹੜੀ ਸੈਂਸਿਟਿਵਨੈਸ ਜਿਹਨੂੰ ਅਸੀਂ ਕਹਿ ਲਈਏ ਜਾਂ ਹੋਰ ਕਿਹੜੇ ਕਿਹੜੇ ਉਹ ਬੈਰੀਅਰਸ ਨੇ ਜਿਨ੍ਹਾਂ ਤੋਂ ਅਸੀਂ ਅੱਜ ਬਾਹਰ ਨਿਕਲ ਕੇ ਉਹ ਸੈਕਟੇਰੀਅਨ ਲਾਈਨਸ ਤੋਂ ਬਾਹਰ ਨਿਕਲ ਕੇ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਵਧਾ ਸਕਦੇ ਹਾਂ ਤੁਹਾਡਾ ਧੰਨਵਾਦ ਥੈਂਕ ਯੂ ਫੋਰ ਯੋਰ ਟਾਈਮ